कोई गल ही नहीं चाचा, भैनां दे नंगे सिर कजन ली भरावां दे सिर भी लै जान, ते ए सौदा महंगा नहीं होंदा। अस्सलाम वालेकुम जी सोनियो, ददरा साहब तुहाडे सामने अज रख रहे ने पाकिस्तान फिल्म इंडस्ट्री दे पहले सुपरस्टार हीरो ते पहले ही एक्शन हीरो दी पूरी कहानी। उम्मीद करांगा तुसी साडे नाल जुड़े रहोगे। जे चैनल ते नवे आ गए ते मोहब्बता ना करो सबसक्राइब, वीडियो नूं लाइक करो, कमेंट बॉक्स विच सोनियो ये दसो कि तुसी आ साडी वीडियो जिहड़ी है किस शहर ते किस पिंड विच बह के वेख रहे हो, ना जरूर कमेंट बॉक्स विच लिखियो। तैनू वेख के जिहड़ी आस हिजरत करके आया पठान अफरीदी कुनबा सी, जिदे विच ओ जम्मे सन ते जरा वड्डे होए ते उन्हां नूं क्योंकि लाहौर च फिल्मां उस वेले बननियां शुरू हो गईयां ते इन्हां नूं फिर वीराना फिल्मां च काम करन दा शौक चढ़ पिया। फिर उस वेले उस पासे तुर पे स्ट्रगल शुरू कर दिती। फिर इन्होंने पाकिस्तान बनन तो पहले एक फिल्म बन रही सी फर्ज, जिदे विच पहली बारी उन्होंने उहदे विच काम कीता सी। ते फिर सोणियो 1947 दे रौले पै गए कि जदों पंजाब डकरे डकरे हो गया ते पाकिस्तान बन गया। ते पाकिस्तान दी जिहड़ी तीजी फिल्म सी उहदा नां सी हिचकोले, जिहड़ी एक पंजाबी फिल्म सी जिहदे विच अपना सैकंड पेयर जिहड़ा ना सैकंड हीरो दे तौर ते सुधीर साहब ने काम कीता सी। जिहड़े फस्ट हीरो सी ओह एक बेनाम जे हीरो सन, अजय कुमार ओह सन। लेकिन यह फिल्म जिहड़ी है ना हिचकोले, पूरी फिल्म जिहड़ी है ना, यह जिहड़ा सैकंड हीरो सुधीर दे उत्ते ही घूमदी रही। तो सुधीर साहब नूं इह वी एजाज़ हासिल है कि वह अपने 40 साल फिल्मी करियर विच उन्होंने बड़े बड़े जो शानदार फिल्मों च रोल किए ने, निके निके रोल नहीं किए उन्होंने, हमेशा उन्होंने वड्डे रोलों में उन्होंने कास्ट किया जाता है। हरा नमक मेरे खून से गैरत का पसीना बनकर निकल चुका है फरंगी, जितनी मुद्दत मैंने वतन से गद्दारी करके तुम्हारी मुलाजमत में गुजारी। ते लाला सुधीर ही पाकिस्तान फिल्म इंडस्ट्री का वह वाहद ऐसा हीरो है कि जिन्हें सब तो बहुत जिहड़ियां कि सच्चियां कहानियां ने उन्हां ते बणियां फिल्मों च काम किया, जिवें लोक दास्ताना, इश्किया दास्ताना। फिर जिहड़ियां के एक्शन फिल्मों वाले पासे आईए ते फिर उन्होंने जिहड़े एक जंगजू बहादुर जिहड़े ने उस एक होए ने अंग्रेज दौर विच, यानी कि जिहड़े पंजाबी सन उन्होंने बनने वाली फिल्मां जिहड़ियां ने उन्होंने उन्होंने विच बड़ा शानदार उन्होंने काम किया, यानी कि वह एक्शन हीरो भी सन। ये उस खानदान का खून है जिहड़ा साडे खून का दुश्मन है, पर सिर्फ इन्हें वो डांग फड़ के सामने आ जांदे ने, ये चोर दरवाजे लो साडे। हुण मैं लाला जी दी स्टार दी जो फिल्मा तुहानूं दसण लगा कि जिहड़ियां उह समझो कि समाजी ते इस्लाई मौजू ते बणियां स्टार्ट विच ही फिल्मां जिन्हां च उन्होंने काम किया उन्हां दे नां जाण लो। 1954 च उन्होंने गुमनाम फिल्म विच काम किया, फिर 1955 दी तूफान बड़ी शानदार मूवी, फिर जी छोटी बेगम, माही मुंडा ये 56 च आईयां, फिर दाता, आंख का तारा, यक्के वाली ये 57 विच आईयां। तो यक्के वाली फिल्म का तुहानूं पता ही है, कई बार ये तो मैं गल की है कि यक्के वाली पाकिस्तान फिल्म इंडस्ट्री की वह फिल्म है कि जिदी कमाई तो पूरा जो अज भी उत्थे जिंदा जावेद स्टूडियो बारी स्टूडियो बरेसगीर का जो एशिया का सब तो वड्डा उन्होंने स्टूडियो आख्या जाता है, जो खुद असी वेख्या विजिट किया सर काम भी किया बारी स्टूडियो, बहुत वड्डा स्टूडियो जो पिंड बने सारा कुछ बनया उस यक्के वाली फिल्म की कमाई तो ही बनया, जिदे अपना सुधीर साहब ने काम किया ते मुसरत शही अपना मुसरत नजीर ने। तन तकदीर ने तवायफ बनाया सी, मन जमीर ने अपना फैसला बदलन ते मजबूर करता है, हम तो उस बाजार नहीं जाएंगे। जिहड़ियां फिल्मां इन्हां दीआं लोक दास्ताना सच्चियां कहानियां ते बणियां उन्हां दे नां ने जी सस्सी 1954, फिर सोनी 1955, फिर दुल्ला भट्टी ते मिर्जा साहबा 56 च इन्हां दीआं आईआं। हाँ मिर्जा साहब जिहड़ी है ना दुल्ला भट्टी वह भी एक पंजाब के गभरू जने ते बनी फिल्म है ना, तारीखी फिल्म है जिन्हें मुगलों के जुल्मों के खिलाफ दुल्ले भट्टी ने जिहड़ी है ना अपना अलम बुलंद किया ते तबाहियां लाई दीआं, उन्हें कहा तुहाडे जुल्म नहीं मरने असीं। जिहड़े लोग आंदे ने जी पंजाबी ते वह कभी समझो कि जुल्मों के खिलाफ उठे ही नहीं, अल्लाह के बंदे कभी तारीख पंजाबियों की पढ़ के वेखो तुहानूं पता लगे असल सूरमे ने होए पंजाबियों विच ने। फिर यह दुल्ला भट्टी ऐसी फिल्म है पाकिस्तान की कि जिदी कमाई तो एक पास यक्के वाली की कमाई तो बारी स्टूडियो बनया, तो दुल्ला भट्टी की कमाई तो एवरनी स्टूडियो बनया जिहड़ा अज भी जिहड़ा मौजूद है, तो सब वड्डे वड्डे डायरैक्टर डायरैक्टर उत्थे ऑफिस ने।
ਤੇ ਹੁਣ ਜਿਹੜੀਆਂ ਕੁਝ ਫਿਲਮਾਂ ਦੇ ਨਾਂ ਜੋ ਜਾਣ ਲਓ ਤੁਸੀਂ ਸੁਧੀਰ ਸਾਹਿਬ ਦੀਆਂ ਜਿਹੜੀਆਂ ਰੋਮਾਂਟਿਕ ਮੂਵੀਆਂ ਨੇ ਹਾਲਾ ਰੋਮਾਂਟਿਕ ਫਿਲਮਾਂ ਚ ਉਹਨਾਂ ਨੇ ਬਹੁਤ ਕੰਮ ਘੱਟ ਹੀ ਕੀਤਾ ਉਹਨਾਂ ਨੇ ਕਿਉਂਕਿ ਉਹ ਸੂਟ ਨਹੀਂ ਸੀ ਕਰਦੇ ਉਹ ਜ਼ਿਆਦਾ ਗੱਭਰੂ ਜਵਾਨਾਂ ਵਾਲੇ ਮਰਦਾਂ ਵਾਲੇ ਜਨਾਬੇ ਰੋਲ ਕਰਦੇ ਸੀ ਐਕਸ਼ਨ ਤੇ ਇਹ ਵੀ ਤੁਹਾਨੂੰ ਦੱਸਦੇ ਜਾਈਏ ਕਿ ਸੁਧੀਰ ਸਾਹਿਬ ਪਾਕਿਸਤਾਨ ਫਿਲਮ ਇੰਡਸਟਰੀ ਦਾ ਉਹ ਵਾਹਦ ਬੰਦਾ ਹੈ ਕਿ ਜਿਹੜਾ ਆਪਣੇ ਆਪ ਤੇ ਗਾਣੇ ਪਿਕਚਰਾਈਜ਼ ਕਰਨ ਤੋਂ ਬੰਦੇ ਦੀ ਜਾਣ ਜਾਂਦੀ ਸੀ ਪਸੰਦ ਨਹੀਂ ਸੀ ਕਰਦਾ ਕਿ ਯਾਰ ਮੈਂ ਗਾਣਿਆਂ ਤੇ ਨੱਚਾਂ ਟੱਪਾਂਗਾ ਮੇਰੇ ਤੇ ਗਾਣੇ ਪਿਕਚਰਾਈਜ਼ ਹੋਣਗੇ ਕੁੜੀਆਂ ਮੇਰੇ ਨਾਲ ਜੱਫੀਆਂ ਪਾਣਗੀਆਂ ਇਹਨਾਂ ਚੀਜ਼ਾਂ ਤੋਂ ਬਹੁਤ ਦੌੜਦਾ ਹੁੰਦਾ ਸੀ ਟੰਗ ਵਾਲਾ ਖੈਰ ਮੰਗਦਾ ਉਹ ਟੰਗ ਵਾਲਾ ਖੈਰ ਮੰਗਦਾ ਟੰਗ ਲੌੜਦਾ ਹੋਵੇ ਤੇ ਪਾਵੇਂ ਟੰਗ ਦਾ ਗੁੱਡੀ ਗੁੱਡਾ 1956 ਚ ਜਿਹੜੀ ਰੋਮਾਂਟਿਕ ਮੂਵੀ ਫਿਰ ਨੂਰਾ 57 ਚ ਆਈ ਫਿਰ ਜੀ ਅਨਾਰਕਲੀ 58 ਵਿੱਚ ਆਈ ਤੇ ਫਿਲਮ ਗੁਲ ਬਕੌਲੀ ਜਿਹੜੀ ਹੈ 1961 ਵਿੱਚ ਆਈ ਇਹ ਇਹਨਾਂ ਦੀਆਂ ਬਿਹਤਰੀਨ ਰੋਮਾਂਟਿਕ ਮੂਵੀਆਂ ਨੇ ਤੇ ਹੁਣ ਤੁਸੀਂ ਲਾਲਾ ਸੁਧੀਰ ਸਾਹਿਬ ਦੀਆਂ ਇਨਕਲਾਬੀ ਜਿਹੜੀਆਂ ਨੇ ਐਕਸ਼ਨ ਮੂਵੀਆਂ ਇਨਕਲਾਬੀ ਤਾਰੀਖੀ ਜਿਹੜੀਆਂ ਹੀਰੋਜ਼ ਤੇ ਬਣੀਆਂ ਫਿਲਮਾਂ ਨੇ ਉਹ ਉਹਨਾਂ ਦੇ ਨਾਂ ਸੁਣ ਲਓ ਫਿਲਮ ਹਾਤਮ 1957 ਵਿੱਚ ਬਿਹਤਰੀਨ ਫਿਲਮ ਫਿਰ ਜੀ ਬਹੁਤ ਵੱਡੀ ਤੇ ਸ਼ਾਨਦਾਰ ਫਿਲਮ 1969 ਦੀ ਕਰਤਾਰ ਸਿੰਘ ਇਹ ਕਰਤਾਰ ਸਿੰਘ ਉਹ ਵਾਹਦ ਪਾਕਿਸਤਾਨ ਦੀ ਫਿਲਮ ਹੈ ਕਿ ਜਿਹੜੀ ਇੰਡੀਆ ਦੇ ਪੰਜਾਬ ਵਿੱਚ 3 ਸਾਲ ਤੀਕਰ ਮੁਸਲਸਲ ਸਿਨੇਮਿਆਂ ਤੇ ਚੱਲਦੀ ਰਹੀ ਸੀ ਇੰਨੀ ਜ਼ਿਆਦਾ ਸਿੱਖਾਂ ਨੇ ਇਸ ਫਿਲਮ ਨੂੰ ਪਸੰਦ ਕੀਤਾ ਯੂਟਿਊਬ ਤੇ ਪਈ ਹੈ ਤੁਸੀਂ ਵੇਖੋਗੇ ਤਾਂ ਤੁਹਾਨੂੰ ਨਜ਼ਾਰੇ ਆਉਣਗੇ ਫਿਰ ਫਿਲਮ ਗਾਲਬ 1961 ਵਿੱਚ ਬੜੀ ਵਧੀਆ ਇਹਨਾਂ ਦੀ ਫਿਰ ਬਾਗੀ 1956 ਵਿੱਚ ਫਿਰ ਆਖਰੀ ਨਿਸ਼ਾਨ 1958 ਵਿੱਚ ਫਿਰ ਅਜਬ ਖਾਨ 1961 ਵਿੱਚ ਤੇ ਫਿਲਮ ਫਰੰਗੀ ਜਿਹੜੀ ਹੈ 1964 ਵਿੱਚ ਇਹਨਾਂ ਦੀਆਂ ਬਿਹਤਰੀਨ ਫਿਲਮਾਂ ਨੇ ਐਕਸ਼ਨ ਮੂਵੀਆਂ ਤੇ ਤਾਰੀਖੀ ਹੀਰੋਜ਼ ਤੇ ਬਣੀਆਂ ਫਿਲਮਾਂ ਤੇ ਪਾਕਿਸਤਾਨ ਫਿਲਮ ਨਗਰੀ ਦਾ ਜੀ ਜਿਹੜਾ ਪਹਿਲਾ ਦਾਕਾ ਸੀ 50 ਦੀ ਦਹਾਈ ਜਿਹੜੀ ਸੀ 50 ਦਾ ਅਸ਼ਰਾ ਉਹ ਸਮਝ ਲਓ ਕਿ ਲਾਲਾ ਸੁਧੀਰ ਦੇ ਨਾਂ ਸੀ ਉਸ ਵੇਲੇ 5 ਫਿਲਮਾਂ ਜਿਹੜੀਆਂ ਨੇ ਉਹ ਉਹਨਾਂ ਨੇ ਗੋਲਡਨ ਜੁਬਲੀ ਮਨਾਈ ਜਿਹਦੇ ਵਿੱਚੋਂ 4 ਫਿਲਮਾਂ ਸੁਧੀਰ ਸਾਹਿਬ ਨੇ ਉਹਨਾਂ 'ਚ ਕੰਮ ਕੀਤਾ ਟਾਈਟਲ ਰੋਲ ਕੀਤੇ ਅੱਗੋਂ ਹਿਸਾਬ ਲਾ ਲਓ ਤੁਸੀਂ ਕਿ ਕਿੱਡਾ ਵੱਡਾ ਜਿਹੜਾ ਨਾ ਸਟਾਰ ਸੀ ਐਕਟਰ ਸੀ ਤੇ ਸਭ ਤੋਂ ਬਹੁਤੀਆਂ ਉਸ ਵੇਲੇ ਦੀਆਂ 11 ਫਿਲਮਾਂ ਜਿਹੜੀਆਂ ਨੇ ਸਿਲਵਰ ਜੁਬਲੀਆਂ ਉਹ ਵੀ ਉਹਨਾਂ ਦਾ ਕ੍ਰੈਡਿਟ ਵੀ ਲਾਲਾ ਸੁਧੀਰ ਤੇ ਜਾਂਦਾ ਤੇ ਪਾਕਿਸਤਾਨ ਦੀ ਪਹਿਲੀ ਗੋਲਡਨ ਜੁਬਲੀ ਫਿਲਮ ਸੱਸੀ 1954 ਤੇ ਪਹਿਲੀ ਐਕਸ਼ਨ ਮੂਵੀ ਬਾਗੀ ਇਹ ਸੁਧੀਰ ਦੀਆਂ ਯਾਦਗਾਰ ਫਿਲਮਾਂ ਨੇ ਜਿਹੜੀਆਂ ਕਰਾਚੀ ਸਰਕਟ ਵਿੱਚ ਇਹਨਾਂ ਨੇ ਬੜਾ ਵੱਡਾ ਨਾਂ ਕਮਾਇਆ ਜਦਕਿ ਲਾਹੌਰ ਸਰਕਟ ਪੰਜਾਬ ਸਰਕਟ ਵਿੱਚ ਇਹ ਫਿਲਮਾਂ ਜਿਹੜੀਆਂ ਨੇ ਨਵੇਂ ਨਾਂ ਚੱਲੀਆਂ ਏਡੀਆਂ ਪੰਜਾਬ ਤੇ ਲਾਹੌਰ ਸਰਕਟ ਵਿੱਚ ਜਿਹੜੀਆਂ ਚੱਲੀਆਂ ਸਭ ਤੋਂ ਜ਼ਿਆਦਾ ਉਹ ਜੀ ਲਾਲਾ ਸੁਧੀਰ ਦੀਆਂ ਦੁੱਲਾ ਭੱਟੀ ਤੇ ਯੱਕੇ ਵਾਲੀ ਜਿਹਦੇ ਤੇ ਤੁਹਾਨੂੰ ਪਹਿਲੇ ਦੱਸ ਚੁੱਕਿਆ ਕਿ 2 ਫਿਲਮਾਂ ਤੇ 2 ਸਟੂਡੀਓ ਬਣੇ ਜਿਹੜੇ ਅੱਜ ਵੀ ਕਾਇਮ ਨੇ ਤੇ ਉਹਨਾਂ ਦੀ ਫਿਲਮਾਂ ਬਣ ਰਹੀਆਂ ਨੇ ਫਿਰ ਲਾਲਾ ਜੀ ਹੋਰਾਂ ਦੀ 1963 ਦੀ ਫਿਲਮ ਬਗਾਵਤ ਮੈਂ ਕਹਿੰਦਾ ਵਾ ਕਿ ਕਮਾਲ ਫਿਲਮ ਹੈ ਯਾਰ ਜ਼ਬਰਦਸਤ ਕਿਸਮ ਦੀ ਜਿਹੜੀ ਕਿ ਵੇਖਣ ਵਾਲੀ ਫਿਲਮ ਹੈ ਫਿਰ 1964 ਦੀ ਫਰੰਗੀ ਫਿਲਮ ਫਰੰਗੀਆਂ ਦੇ ਉਹ ਬ੍ਰਿਟਿਸ਼ ਰਾਜ ਦੇ ਖਿਲਾਫ ਜੀ ਕਮਾਲ ਯਾਰ ਇੱਕ ਤਾਰੀਖੀ ਫਿਲਮ ਹੈ ਮੈਂ ਕਹਿੰਦਾ ਵਾ ਕਿ ਐਸੀਆਂ ਅਸਲ 'ਚ ਫਿਲਮਾਂ ਇਹਨੂੰ ਕਹਿੰਦੇ ਸੀ ਕਿ ਆਪਣੇ ਹੀਰੋਜ਼ ਤੇ ਬਣਨ ਵਾਲੀਆਂ ਤਾਂ ਕਿ ਨਵੀਆਂ ਨਸਲਾਂ ਨੂੰ ਪਤਾ ਲੱਗੇ ਜਾਂ ਜੇ ਇਸਲਾਈ ਫਿਲਮਾਂ ਬਣਾਉਣੀਆਂ ਤੇ ਘਰਾਂ ਦੇ ਮਾਹੌਲ ਤੇ ਕਿ ਕਿਸ ਤਰ੍ਹਾਂ ਜਿਹੜਾ ਨਾ ਉਹ ਮਾਮਲਾ ਜਿਹੜੇ ਖਿਲਰ ਜਾਣ ਖਲਾਰੇ ਪੈ ਜਾਣ ਉਹਨਾਂ ਨੂੰ ਸਮੇਟਣਾ ਕਿਵੇਂ ਮੁਹੱਬਤਾਂ ਨਾਲ ਕਿਸ ਤਰ੍ਹਾਂ ਜਿਹੜੇ ਨੇ ਘਰ ਜਿਹੜੇ ਨੇ ਉਹ ਆਪਣੇ ਭੈਣਾਂ ਭਰਾਵਾਂ ਨੂੰ ਰਿਸ਼ਤੇਦਾਰਾਂ ਨੂੰ ਜੋੜ ਕੇ ਰੱਖਣਾ ਅਸਲ 'ਚ ਪਹਿਲੇ ਕਹਾਣੀਆਂ ਇਸ ਤਰ੍ਹਾਂ ਦੀਆਂ ਹੁੰਦੀਆਂ ਸੀ ਤੇ ਹੁਣ ਤੁਹਾਨੂੰ ਪਤਾ ਕਿ ਲੱਚਰਪਨ ਨਾ ਵਿਖਾਓ ਤਾਂ ਗੱਲ ਹੀ ਨਹੀਂ ਬਣਦੀ ਇਹ 60-70 ਦੇ ਦਹਾਕੇ ਉਹ ਸਨ ਕਿ ਜਿਹਦੇ ਵਿੱਚ ਲਾਲਾ ਸੁਧੀਰ ਹੋਰਾਂ ਦਾ ਤੂਤੀ ਬੋਲਦਾ ਸੀ ਕਿ ਹਾਲਾਂਕਿ ਵੱਡੇ ਵੱਡੇ ਹੀਰੋਜ਼ ਉਸ ਵੇਲੇ ਜਿਹੜੇ ਫਿਲਮ ਇੰਡਸਟਰੀ ਆ ਗਏ ਸੀ ਲੇਕਿਨ ਲਾਲਾ ਸੁਧੀਰ ਉਸ ਵੇਲੇ ਜਿਹੜੇ ਨਾ ਐਕਸ਼ਨ ਦੇ ਤੌਰ ਤੇ ਪਹਿਲੇ ਨੰਬਰ ਤੇ ਸੀ ਫਿਰ ਅਗਰ ਕਿਸੇ ਨੇ ਲਾਲਾ ਸੁਧੀਰ ਹੋਰਾਂ ਦਾ ਉਹ ਐਕਸ਼ਨ ਦਾ ਜਿਹੜਾ ਸੀ ਨਾ ਇੱਕ ਜਾਦੂ ਅਗਰ ਉਹ ਤੋੜਿਆ ਨਾ ਤੇ ਉਹ ਗ੍ਰੇਟ ਸੁਲਤਾਨ ਰਾਏ ਸਾਹਿਬ ਨੇ ਤੋੜਿਆ ਕਿ ਜਿੰਨਾ ਆ ਕੇ ਫਿਰ ਐਸੀ ਜਨਾਬ ਵਾਲੀ ਸੀਟ ਸਾਂਭੀ ਐਕਸ਼ਨ ਫਿਲਮਾਂ ਦੀ ਕਿ ਮੈਂ ਕਹਿੰਦਾ ਕਿ ਉਹਦੇ ਵਰਗਾ ਵੀ ਦੁਨੀਆ ਦਾ ਕੋਈ ਐਕਟਰ ਨਹੀਂ ਹੋਇਆ ਮਰਦੇ ਦਮ ਤੀਕਰ ਬੁੱਢਾ ਹੋ ਗਿਆ ਸੀ ਲੇਕਿਨ ਦੁਨੀਆ ਉਸ ਬੰਦੇ ਨੂੰ ਵੇਖਣਾ ਚਾਹੁੰਦੀ ਸੀ ਉਹਦਾ ਜਾਦੂ ਲੋਕਾਂ ਦੇ ਸਿਰ ਚੜ੍ਹ ਕੇ ਬੋਲਦਾ ਹੁੰਦਾ ਸੀ ਜੇ ਤੁਸੀਂ ਲਾਲਾ ਸੁਧੀਰ ਦੀ 1970 ਦੀ ਫਿਲਮ ਮਾਂ ਪੁੱਤਰ ਨਹੀਂ ਵੇਖੀ ਤੇ ਸਮਝੋ ਫਿਰ ਤੁਸੀਂ ਲਾਲਾ ਸੁਧੀਰ ਦੇ ਫੈਨ ਨਹੀਂ ਹੈ ਐਸੀ ਸ਼ਾਨਦਾਰ ਫਿਲਮ ਹੈ ਯਾਰ ਕਿ ਮੈਂ ਕਹਿੰਦਾ ਕਹਾਣੀ ਐਸੀ ਐਸਾ ਮਾਂ ਦਾ ਉਹ ਲਾਡਲਾ ਤੇ ਮਾਂ ਦੀ ਫਰਮਾ ਬਰਦਾਰੀ ਕਰਨ ਵਾਲਾ ਸ਼ਾਨਦਾਰ ਉਹਨਾਂ ਨੇ ਮੈਸੇਜ ਦਿੱਤਾ ਹੈ ਫਿਰ 70 ਦੀ ਹੋਈ ਐਸ ਅਸ਼ਰੇ ਦੀ ਬਹੁਤ ਵੱਡੀ ਫਿਲਮ ਦਾਤਾ ਜਿਹਦੇ ਵਿੱਚ ਸੁਲਤਾਨ ਰਾਈ ਤੇ ਮੁਹੰਮਦ ਅਲੀ ਦੇ ਪਿਓ ਦਾ ਰੋਲ ਕੀਤਾ ਸੁਧੀਰ ਸਾਹਿਬ ਨੇ ਪੂਰੀ ਫਿਲਮ ਵਿੱਚ ਬੰਦਾ ਛਾਇਆ ਰਿਹਾ ਫਿਰ ਇਸੇ ਦਾਤਾ ਦਾ ਜਿਹੜਾ ਪਾਰਟ 2 ਬਣਿਆ 1987 ਵਿੱਚ ਜਾ ਕੇ ਜਿਹਦੇ ਵਿੱਚ ਫਿਰ ਲਾਲਾ ਸੁਧੀਰ ਨੇ ਜਨਾਬ ਵਾਲੀ ਮੇਨ ਰੋਲ ਟਾਈਟਲ ਰੋਲ ਕੀਤਾ ਤੇ ਜ਼ਬਰਦਸਤ ਇੱਥੇ ਲਾਲਾ ਜੀ ਹੋਰਾਂ ਦੀ ਇੱਕ ਗੱਲ ਹੋਰ ਬੜੀ ਮਜ਼ੇਦਾਰ ਹੈ ਜਿਹੜੀ ਰਿਕਾਰਡ ਵਾਲੀ ਗੱਲ ਹੈ
कि अपने वेले के वड्डे वड्डे सुपरस्टारा ने लाला सुधीर के थले काम किया, उन्हां दे नां सुन लो, दर्पण, फिर असलम परवेज, मुहम्मद अली, वहीद मुराद, हबीब, यूसुफ खान, अकमल, सुल्तान राई, बदर मुनीर, शाहिद, फिर अनायत सैन पट्टी, जबकि संतोष कुमार ते कमाल ते नदीम साहब जिहड़े ने इन्हां नाल अपना लाला सुधीर होरां दी कोई फिल्म जिहड़ी ना सानू नजर च नहीं आई। अगर कोई होई ते तुसीं कमेंट जरूर करियो कि उह कीहड़ी फिल्म है जिहदे विच इन्हां ने इकट्ठियां काम कीता लाला सुधीर ने इन्हां बाकी अदाकारां दे नाल। अच्छा जी, लाला सुधीर होरां ते तुहानूं अगे दस्सिया कि उह गाणा अपने आप ते फिल्मां तों बड़े भजदे सन, लेकिन उन्हां दे फिल्माए दो गीत इन्ने ज्यादा मशहूर होए उस वेले कि जो जिहड़े अज वी मशहूर ने, अज वी बहुत ज्यादा लोकी उन्हां नूं सुणदे ने। टांगे वाला खैर मंगदा सुणिया कि नहीं सुणिया, अज वी लोकी सुणदे ने। वो डाची फिल्म का जी 1964 का जिहड़ा अदाकार अपना लाला सुधीर होरां दी फिल्म आया गया, ते 1969 दी वरियां फिल्म उहदे विच एक मां ते मां वास्ते उहना जिहड़ा ना एक गाउण गाउंदे ने ऐ मां प्यारी मां, बहुत प्यारा वी सुनन वाला है। ते जे सुणियो तुसीं लाला सुधीर होरां दी 1971 दी फिल्म यार बादशाह, हाए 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 नहीं वेखी ते समझो कि तुसीं कुछ नहीं वेख्या लाला सुधीर दा। यूट्यूब ते फिल्म पई है, फिरदौस ने उहदे विच एक कंजरी दा रोल कीता तवाइफ दा, जिहड़ी कि रह जांदी है सुधीर ते। सुधीर ने एक भलवान दा रोल कीता, एक जने जिहड़ा अखाड़िआं च लड़दा है लाहौर दे, तुहानूं पता भलवान भलवाना भलवान जिहड़े ने अखाड़े ते भलवान बहुत ज्यादा होए ने, ਉਹ ਭਲਵਾਨ ਦਾ ਰੋਲ ਕੀਤਾ ਹੈ। ਤੇ ਫਿਰਦੌਸ ਨੇ ਮੈਂ ਕਿੰਨਾ ਕਿ ਅਖੀਰਾਂ ਕਰ ਦਿੱਤੀਆਂ ਨੇ ਇਸ ਫਿਲਮ, ਕੀ ਹੁਸਨ ਹੈ ਉਸ ਬੀਬੀ ਦਾ ਜੀ ਨਜ਼ਰ ਆਇਆ ਇਸ ਫਿਲਮ 'ਚ। ਲਾਲਾ ਸੁਧੀਰ ਸਾਹਿਬ ਨੇ ਇੰਤਹਾ ਦੀਆਂ ਫਿਲਮਾਂ 'ਚ ਕੰਮ ਕੀਤਾ ਹੈ, ਜੇ ਉਹਨਾਂ ਦੇ ਫਿਲਮਾਂ ਦੇ ਰੋਲ ਗਿਣਵਾਉਣ ਬਹਿ ਜਾਓ ਤੇ ਫਿਰ ਤਾਂ 5-7 ਘੰਟੇ ਵੀਡੀਓ ਲਈ ਚਾਹੀਦੇ ਨੇ। ਲਿਹਾਜ਼ਾ ਅਸੀਂ ਸ਼ਾਰਟਕੱਟ ਜਿਹੜੇ ਨਾ ਕੁਝ ਚੀਜ਼ਾਂ ਜਿਹੜੀਆਂ ਨੇ ਫਿਲਮਾਂ ਦੀਆਂ ਦੱਸੀਆਂ ਨੇ। ਅਗਰ ਤੁਹਾਡੀ ਨਜ਼ਰ 'ਚ ਉਹਨਾਂ ਦੀ ਕੋਈ ਬਹੁਤ ਵੱਡੀ ਫਿਲਮ ਹੈ ਨਾ ਜਿਹੜੀ ਤੁਸੀਂ ਵੇਖੀਏ ਤਾਂ ਤੁਹਾਨੂੰ ਪਸੰਦ ਹੈ ਤੇ ਕਮੈਂਟ ਵਿੱਚ ਜ਼ਰੂਰ ਦੱਸਿਓ। ਬਾਕੀ ਉਹਨਾਂ ਦੀਆਂ ਕੁਝ ਜਿਹੜੀਆਂ ਨੇ ਚੋਂਦੀਆਂ ਫਿਲਮਾਂ ਉਹ ਵੀ ਤੁਹਾਨੂੰ ਮੈਂ ਦੱਸ ਦਿੰਦਾ। 1964 ਦੀ ਇਹਨਾਂ ਦੀ ਬੜੀ ਪਿਆਰੀ ਫਿਲਮ ਹੈ ਜੀ ਮਾਮਾ ਜੀ, ਫਿਰ 66 ਦੀ ਅੱਬਾ ਜੀ, ਫਿਰ 68 ਦੀ ਜੱਗ ਬੀਤੀ, ਬੜੀ ਹੀ ਸ਼ਾਨਦਾਰ ਘਰ ਦੀ ਕਹਾਣੀ ਇੱਕ, ਹਾਂ 65 ਦੀ ਮਨ ਮੌਜੀ ਬੜੀ ਸ਼ਾਨਦਾਰ ਹੈ, ਫਿਰ ਜੀ ਪਿੰਡ ਦੀ ਕੁੜੀ ਬਹੁਤ ਆਲਾ ਫਿਲਮ ਇਹਨਾਂ ਦੀ, ਫਿਰ ਇਸ਼ਕ ਬਿਨਾ ਕੀ ਜੀਣਾ 71 ਦੀ, ਫਿਰ ਨਗਰੀ ਦਾਤਾ ਦੀ 74 ਦੀ, ਫਿਰ ਤੇਰੇ ਜੇ ਪੁੱਤ ਜੰਮਣ ਮਾਵਾ, ਮੈਂ ਕਹਿੰਦਾ ਕਮਾਲ ਰੋਲ ਕੀਤਾ ਇਹਦੇ ਵਿੱਚ 1974 ਦੀ ਫਿਲਮ ਹੈ, ਫਿਰ ਸਰਕਾਰ ਮੇਰੀ ਧੰਨ ਜਿਗਰਾ ਮਾਂ ਦਾ ਬੇਮਿਸਾਲ ਫਿਲਮ ਹੈ ਯਾਰ 1975 ਦੀ, ਫਿਰ ਰੇਸ਼ਮਾ ਜਵਾਨ ਹੋ ਗਈ 75 ਦੀ, ਮੇਰਾ ਨਾਂ ਰਾਜਾ 78 ਦੀ, ਫਿਰ ਖੂਨੇ ਨਹੱਕ 77 ਦੀ 67 ਦੀ, ਫਿਰ ਤੁਹਾਡੀ ਇੱਜ਼ਤ ਦਾ ਸਵਾਲ ਹੈ 79 ਦੀ, ਫਿਰ ਰੰਗੂ ਜੱਟ 70 ਦੀ, ਫਿਰ ਇੱਕ ਡੋਲੀ ਦੋ ਕਹਾਰ ਬਹੁਤ ਪਿਆਰੀ ਫਿਲਮ, ਫਿਰ ਫਿਲਮ ਪੁੱਤਰ ਦਾ ਪਿਆਰ, ਮੈਂ ਕਹਿੰਦਾ ਮਾਂ ਪੁੱਤਰ ਦਾ ਅਗਰ ਪਿਆਰ ਵੇਖਣਾ ਤੇ ਇਹ ਫਿਲਮ ਵੇਖ ਲਵੋ, ਫਿਰ ਇਹ ਪੱਗ ਮੇਰੇ ਵੀਰ ਦੀ 1975 ਦੀ, ਫਿਰ ਬਾਗੀ ਤੇ ਫਰੰਗੀ 76 ਦੀ, ਫਿਰ ਸਰਕਾਰ ਮੇਰੀ ਆਖਰੀ ਕੁਰਬਾਨੀ 81 ਦੀ, ਤੇ ਇੱਕ ਫਿਲਮ ਜਿਹੜੀ ਉਹਨਾਂ ਦੀ ਰਿਲੀਜ਼ ਨਹੀਂ ਹੋ ਸਕੀ ਉਹਦਾ ਨਾਂ ਜੀ ਟੱਕਰ। ਤੇ ਬੇਲੀਓ ਇਹ ਸਮਝੋ ਇੱਕ ਵੀਡੀਓ ਉਹਨਾਂ ਨੂੰ ਸਿਰਫ ਖਰਾਜੇ ਤਹਿਸੀਨ ਪੇਸ਼ ਕਰਨ ਵਾਸਤੇ ਬਣਾਈ, ਮੇਰੇ ਪਸੰਦੀਦਾ ਤਰੀਨ ਹੀਰੋਜ਼ ਵਿੱਚ ਸ਼ਾਮਲ, ਬੜੀ ਬੜੀਆਂ ਜ਼ਬਰਦਸਤ ਫਿਲਮਾਂ ਇਹਨਾਂ ਦੀਆਂ ਤੇ ਬਹੁਤ ਫਿਲਮਾਂ ਮੈਂ ਵੇਖੀਆਂ, ਅਜੇ ਵੀ ਟਾਈਮ ਕੱਢ ਕੇ ਮੈਂ ਵੇਖਦਾ ਰਹਿੰਦਾ। ਤੇ ਅਦਾਕਾਰ ਆਪਣਾ ਸੁਧੀਰ ਸਾਹਿਬ ਜੀ ਵੈਸੇ ਤੇ ਸ਼ਾਦੀਸ਼ੁਦਾ ਸਨ, ਮਗਰ ਫਿਰ ਵੀ ਤੁਹਾਨੂੰ ਪਤਾ ਇਹ ਰੰਗੀਨ ਦੁਨੀਆ 'ਚ ਬੰਦਾ ਕਿਸੇ ਨਾ ਕਿਸੇ ਤੇ ਡੁੱਲ ਹੀ ਜਾਂਦਾ ਹੈ ਆਪਣੇ ਸਾਥੀ ਫਨਕਾਰਾਂ ਵਾਂ ਤੇ, ਲਿਹਾਜ਼ਾ ਇਹ ਵੀ ਜਿਹੜੇ ਨਾ ਦੋ ਜਿਹੜੀਆਂ ਸੁੰਦਰ ਨਾਰੀਆਂ ਉਹਨਾਂ ਤੇ ਰਹਿ ਗਏ, ਉਹਨਾਂ ਵਿੱਚੋਂ ਪਹਿਲੇ ਨੰਬਰ ਤੇ ਸ਼ੰਮੀ, ਠੀਕ ਹੈ ਜੀ, ਦੂਸਰੇ ਨੰਬਰ ਤੇ ਅਦਾਕਾਰਾ ਜ਼ੇਬਾ, ਦੋਨਾਂ ਨਾਲ ਉਹਨਾਂ ਨੇ ਵਿਆਹ ਵੀ ਕੀਤੇ ਫਿਰ ਤੋਂ ਜਿਹੜੇ ਚੱਲ ਵੀ ਨਾ ਸਕੇ। ਤੇ ਜ਼ੇਬਾ ਦਾ ਤੁਹਾਨੂੰ ਪਤਾ ਹੈ ਕਿ ਉਹ ਮੁਹੰਮਦ ਅਲੀ ਸਾਹਿਬ ਨਾਲ ਜਿਹੜੇ ਉਹ ਜਾ ਮਿਲੀਆਂ, ਜਿੱਥੋਂ ਫਿਰ ਮੁਹੰਮਦ ਅਲੀ ਤੇ ਇਹਨਾਂ ਦੇ ਵਿੱਚ ਜਿਹੜਾ ਸੁਧੀਰ ਸਾਹਿਬ ਵਿੱਚ ਤਲਹ ਕਲਾਮੀਆਂ ਤੇ ਲੜਾਈਆਂ ਝਗੜੇ ਇੱਕ ਲੰਮੀ ਦਾਸਤਾਨ ਫਿਰ ਸੀ ਕਿਤੇ ਸੁਣਾਵਾਂਗੇ। ਤੇ ਸੋਹਣਿਓ ਲਾਲਾ ਸੁਧੀਰ ਸਾਹਿਬ ਜੀ 1997 ਵਿੱਚ ਦਾਤਾ ਦੀ ਨਗਰੀ ਲਾਹੌਰ ਵਿੱਚ ਹੀ ਇੰਤਕਾਲ ਕਰ ਗਏ ਸਨ। ਰੱਬ ਸੁਣੇ ਕੇ ਦੁਆ ਹੈ ਕਿ ਮਾਲਕ ਉਹਨਾਂ ਦੇ ਪਿਛਲੇ ਜਾਣੇ ਅਣਜਾਣੇ ਜੋ ਗਲਤੀਆਂ ਕੁਤਾਈਆਂ ਹੋਈਆਂ ਨੇ ਅੱਲਾ ਦੀ ਜ਼ਾਤ ਦਰਗੁਜ਼ਰ ਫਰਮਾ ਕੇ ਤੇ ਰਹਿਮਤਾਂ ਕਰੇ ਉਹਨਾਂ ਦੇ ਅਗਲੇ ਜਹਾਨ ਸਵਾਰੇ। ਤੇ ਸੋਹਣਿਓ ਦਿਓ ਇਜਾਜ਼ਤਾਂ, ਕਿਸੇ ਹੋਰ ਜਾਣਕਾਰੀ ਵਾਲੀ ਵੀਡੀਓ ਦੇ ਨਾਲ ਤੁਹਾਡੀ ਸੇਵਾ ਚਾਹੁੰਦੇ ਹਾਂ ਜੀ। ਅੱਲਾ ਬੇਲੇ।